ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਤਕਰੀਬਨ ਸ਼ਾਮ ਦੇ ਵੱਜ ਚੁੱਕੇ ਨੇ 6:30। ਅੱਜ ਤੁਹਾਨੂੰ ਅਸੀਂ ਇੱਕ ਛੋਟਾ ਜਿਹਾ ਬੱਚਾ 9 ਸਾਲ ਦਾ ਲਕਸ਼ ਉਹਦੇ ਨਾਲ ਮਿਲਾਵਾਂਗੇ, ਜੋ ਕਿ ਤਰ੍ਹਾਂ ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ ਕੱਢਦਾ ਜੀ ਅਤੇ ਕਾਰਟੂਨਾਂ ਦੀਆਂ ਆਵਾਜ਼ਾਂ ਕੱਢਦਾ ਜੀ। ਕਈ ਤਰ੍ਹਾਂ ਦੀਆਂ ਕਲਾਕਾਰੀਆਂ ਨੇ ਜੀ। ਜਵਾਕ ਦੇ ਵਿੱਚ ਤੁਹਾਨੂੰ ਮਿਲਾ ਰਹੇ ਹਾਂ ਜੀ ਲਕਸ਼ ਨੂੰ। ਹਾਂ ਪੁੱਤ, ਕਿਆ ਹਾਲ ਹੈ? ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਬੈਠ ਕੇ। ਕੀ ਨਾਮ ਆ ਆਪਣਾ? ਨੂੰ। ਮੇਰਾ ਨਾਮ ਨਕਸ਼ ਹੈ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤ? ਮੈਂ ਚੌਥੀ 'ਚ। ਚੌਥੀ 'ਚ। ਕਿਹੜੇ ਸਕੂਲ 'ਚ? ਮੈਂ ਮਿਨਰਵਾ ਡਿਵਾਈਨ ਪਬਲਿਕ ਸਕੂਲ ਚੰਡੀਗੜ੍ਹ। ਅੱਛਾ, ਤੇ ਤੇਰੇ 'ਚ ਕੀ ਖੂਬੀਆਂ ਨੇ? ਤੁਸੀਂ ਕਾਹਦੀ ਆਵਾਜ਼ ਕੱਢਦੇ ਹੋ ਤੁਸੀਂ? ਮੈਂ ਜਾਨਵਰਾਂ ਦੀ ਕੱਢ ਲੈਂਦਾ ਅਤੇ ਕਾਰਟੂਨਾਂ ਦੀ। ਅੱਛਾ, ਤੇ ਹੋਰ ਮੈਂ ਆਪਣੀ ਬਾਂਹ ਪਿੱਛੇ ਤੋਂ ਅੱਗੇ ਲਿਆਉਣਾ। ਠੀਕ ਹੈ, ਹੋਰ? ਬਸ ਇਹੀ ਨੇ। ਚਲੋ, ਪਹਿਲਾਂ ਸਾਨੂੰ ਜਾਨਵਰਾਂ ਦੀਆਂ ਆਵਾਜ਼ਾਂ ਕੱਢ ਕੇ ਸੁਣਾਓਗੇ? ਸੁਣਾ ਦਾਂਗੇ। ਹਾਂ, ਕਿਹੜੇ ਜਾਨਵਰ ਦੀ ਆਵਾਜ਼ ਕੱਢਦੇ ਹੋ? ਜਿਵੇਂ ਕੋਈ ਕੁੱਤੇ ਦਾ ਡੰਡਾ ਮਾਰਦਾ ਹੈ, ਉਹ ਰੋਂਦਾ ਹੈ, ਠੀਕ ਉਹਦੀ ਹੈ। ਕੱਢ ਲੈਂਦਾ। ਠੀਕ ਹੈ ਜੀ। ਬਿੱਲੀ ਦੀ ਕੱਢ ਲੈਂਦਾ ਅਤੇ ਬੱਕਰੀ ਦੀ। ਠੀਕ ਹੈ, ਕੱਢ ਕੇ ਸੁਣਾਓਗੇ? ਜੀ। ਸੁਣਾਓ। ਆਹ ਸੁਣ ਸਕਦੇ ਹੋ ਤੁਸੀਂ ਆਵਾਜ਼ਾਂ? ਜਿਵੇਂ ਕੋਈ ਕੁੱਤੇ ਦਾ ਡੰਡਾ ਮਾਰਦਾ ਹੈ। ਅੱਛਾ, ਇਹ ਡੌਗੀ ਦੀ ਆਵਾਜ਼ ਹੈ ਜੀ? ਹਾਂਜੀ। ਠੀਕ ਹੈ। ਅਤੇ ਹੋਰ ਜਿਵੇਂ ਕੋਈ ਬੱਕਰੀ ਬੋਲਦੀ ਹੈ, ਮੈਂ। ਠੀਕ ਹੈ। ਅਤੇ ਹੋਰ ਗਧੇ ਦੀ। ਅਤੇ ਹੋਰ ਮੈਂ ਮੁਰਗੇ ਦੀ ਕੱਢ ਲੈਂਦਾ। ਅਤੇ ਬਾਂਹ ਪਿੱਛੇ ਤੋਂ ਅੱਗੇ ਲਿਆਉਣਾ। ਹਾਂ, ਉਹ ਵੀ ਕਰਕੇ ਦਿਖਾਓ। ਆ ਵੇਖ ਸਕਦੇ ਹੋ ਤੁਸੀਂ। ਅੱਛਾ, ਤੇ ਹੋਰ ਕਾਰਟੂਨ ਦੀ ਕਿਹੜੇ ਦੀ ਆਵਾਜ਼ ਕੱਢਦੇ ਹੋ ਤੁਸੀਂ? ਅਤੇ ਹੁਣ ਮੈਂ ਔਗੀ ਕਾਰਟੂਨ ਦੀ ਆਵਾਜ਼ ਕੱਢ ਲੈਂਦਾ। आगे कमल गए रास्ते में गर्मा गर्म चाय। भैया यहाँ पर तो चाय मिल गई भैया, इसके साथ ब्रेड पकौड़े होते तो कितना मज़ा आता भैया। ओए छोटे, जितना मिले उतने ही में ही खुश रह ले, नहीं तो ये भी छीन लेगा। ढक चुकी ओगी, तूने तो आज चाय पिला दी। मैं कढ़ने लगा शिनचैन दी आवाज़। मम्मा मुझे नहीं खानी है शिमला मिर्च, मेरी उम्र 5 साल है, मुझे शिमला मिर्च बिल्कुल पसंद नहीं। और मैं नोबिता दी कट लेना है। डोरेमोन, तुमने मुझे गैजेट क्यों नहीं दिया? जियान मुझे मार रहा है। तो मैं पेट भी हिला लेना है। मैं ਆ ਵੇਖ ਸਕਦੇ ਹੋ ਤੁਸੀਂ ਮੁੰਡੇ ਦੇ ਛੋਟੇ ਜਿਹੇ ਦੇ ਕਰਤੱਵ। ਤੇ ਜਿਹੜੀਆਂ ਮੇਰੀ ਅੱਖਾਂ ਨੇ, ਮੈਂ ਇਹਨਾਂ ਨੂੰ ਚਿੱਟੇ ਰੰਗ 'ਚ ਬਦਲ ਸਕਦਾ। ਠੀਕ ਹੈ। ਤੇ ਹੋਰ ਮੈਂ ਆਪਣੀ ਅੱਖਾਂ ਨੂੰ ਫੋਲਡ ਵੀ ਕਰ ਸਕਦਾ। ਵੇਖ ਸਕਦੇ ਹੋ ਤੁਸੀਂ ਛੋਟਾ ਜਿਹਾ ਬੱਚਾ, ਕਿੰਨੇ ਟੈਲੈਂਟ ਨੇ ਬੱਚੇ ਦੇ ਵਿੱਚ। ਸਿਰਫ 9 ਸਾਲ ਦੀ ਉਮਰ ਹੈ ਜੀ ਇਹਦੀ। ਤੁਸੀਂ ਵੇਖਿਆ ਬੱਚੇ ਨੇ ਸਾਰੇ ਆਪਣੇ ਜੋ ਵੀ ਇਹਦੇ ਵਿੱਚ ਟੈਲੈਂਟ ਨੇ ਕਰਕੇ ਵਿਖਾਏ ਨੇ ਜੀ। ਵੇਖ ਸਕਦੇ ਹੋ ਤੁਸੀਂ ਛੋਟਾ ਜਿਹਾ ਬੱਚਾ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਬੱਚੇ ਵਾਸਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਉਂਕਿ ਸਾਨੂੰ ਹੌਸਲਾ ਦੇਣਾ ਚਾਹੀਦਾ ਜੀ ਛੋਟੇ ਬੱਚਿਆਂ ਨੂੰ। ਬਾਕੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।